ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਲ ਸਿੱਖ ਅਤੇ ਗੈਰ ਸਿੱਖ ਸਾਰਿਆਂ ਨੂੰ ਅਸੀਂ ਨਿਮਰਤਾ ਸਹਿਤ ਕਹਿਣਾ ਚਾਹੁੰਦੇ ਹਾਂ ਕਿ 1 ਜੂਨ ਨੂੰ ਬਰਗਾੜੀ ਦੀ ਦਾਣਾ ਮੰਡੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਅਤੇ ਜਿਹੜੇ ਉੱਥੇ ਸਿੰਘ ਸ਼ਹੀਦ ਹੋਏ ਉਹਨਾਂ ਨੂੰ ਮੁੱਖ ਰੱਖ ਕੇ, ਸਿੰਘਾਂ ਦੀਆਂ ਰਿਹਾਈਆਂ ਨੂੰ ਮੁੱਖ ਰੱਖ ਕੇ ਉੱਥੇ ਪੰਥਕ ਇਕੱਠ ਕੀਤਾ ਜਾ ਰਿਹਾ, ਕਿਉਂਕਿ 3 ਸਾਲ ਬੀਤ ਗਏ ਨੇ। ਕਿਸੇ ਵੀ ਸਰਕਾਰ ਨੇ, ਨਾ ਪਹਿਲੀ ਨੇ ਨਾ ਹੋਣ ਵਾਲੀ ਨੇ, ਕੋਈ ਇਨਸਾਫ ਦੇਣ ਦੀ ਸਾਨੂੰ ਗੱਲ ਨਹੀਂ ਕੀਤੀ। ਇਸ ਕਰਕੇ ਸਮੂਹ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਰੋਸ ਹੈ। ਸਮੂਹ ਮਹਾਂਪੁਰਸ਼ਾਂ ਨੂੰ, ਸਿਆਸੀ ਪੰਥਕ ਜਥੇਬੰਦੀਆਂ ਨੂੰ ਅਤੇ ਪੰਥਕ ਦਰਦੀਆਂ ਨੂੰ, ਸਾਰਿਆਂ ਨੂੰ ਅਸੀਂ ਇਹ ਨਿਮਰਤਾ ਸਹਿਤ ਕਹਾਂਗੇ ਕਿ ਭਾਈ, ਇਹ ਗੁਰੂ ਦਾ ਮਸਲਾ ਹੈ, ਇਹ ਕਿਸੇ ਪਾਰਟੀ ਜਾਂ ਧੜੇ ਦਾ ਮਸਲਾ ਨਹੀਂ। ਸਾਨੂੰ ਸਾਰਿਆਂ ਨੂੰ ਉੱਥੇ ਹੁੰਮ ਹੁਮਾ ਕੇ ਪਹੁੰਚ ਕੇ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਕਿ ਅਸੀਂ ਉੱਥੇ ਇਨਸਾਫ ਦੀ ਗੱਲ ਕਰ ਸਕੀਏ। ਮੈਂ ਸਾਰਿਆਂ ਨੂੰ ਕਹੂੰਗਾ ਕਿ ਜਿਹੜੇ ਜਿਹੜੇ ਸੰਤ ਮਹਾਂਪੁਰਸ਼ ਨੇ, ਬਹੁਤ ਸਾਰਿਆਂ ਨੂੰ ਅਸੀਂ ਮਿਲੇ ਵੀ ਹਾਂ, ਬਹੁਤ ਸਾਰਿਆਂ ਨੇ ਸਾਨੂੰ ਕਿਹਾ ਕਿ ਅਸੀਂ ਉੱਥੇ ਆਵਾਂਗੇ, ਪਰ ਕਈਆਂ ਨੂੰ ਅਸੀਂ ਨਹੀਂ ਮਿਲ ਸਕਦੇ। ਇਸ ਵੀਡੀਓ ਦੇ ਰਾਹੀਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪੋ ਆਪਣੀ ਵੀਡੀਓ ਬੋਲ ਕੇ ਤੁਸੀਂ ਪਾਓ ਅਤੇ ਸਾਰੀਆਂ ਸੰਗਤਾਂ ਨੂੰ ਦੱਸੋ ਕਿ ਅਸੀਂ ਭਾਈ ਉੱਥੇ ਪਹੁੰਚ ਰਹੇ ਹਾਂ। ਸੰਗਤਾਂ ਵੀ ਹੁੰਮ ਹੁਮਾ ਕੇ ਪਹੁੰਚਣ ਅਤੇ ਅਸੀਂ ਵੱਧ ਤੋਂ ਵੱਧ ਉੱਥੇ ਇਕੱਠ ਕਰਕੇ ਅਸੀਂ ਇਨਸਾਫ ਦਾ ਉੱਥੇ ਜਿਹੜਾ ਬਿਗਲ ਉਹ ਵਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।